नमस्कार, प्रोग्राम तारे आखदे ने वेख रहे साढ़े सारे ही दर्शकों का बहुत बहुत स्वागत है। गल करते हैं कि लाल किताब के नाल ग्रहों की शांति किदां हो सकती है। मूल लाल किताब के विच जिहड़ा फारसी भाषा का प्रयोग किया गया है, लाल किताब के उपाय अज भी बहुत सारे ज्योतिषियों के द्वारा सुझाए जा रहे हैं ते बहुत सारे विद्वान इहदा लाभ भी उठा रहे हैं। सो अज के एपीसोड के विच असीं लाल किताब के द्वारा ग्रहों की शांति के कुछ उपाय दसन जा रहे हैं जिन्हां नाल तुसीं अपनियां प्रॉब्लम्स घर बैठे बिठाए ही दूर कर सकते हो। सूरज की गल करते हैं, जिहनूं फारसी भाषा के विच शम्स ते अंग्रेजी के विच सन कहिंदे आ। इस दा रंग जिहड़ा तांबे दे समान ते दिन दा संडे दा हुंदा है। सो चंद्रमा बृहस्पति मंगल दे मित्र हैगे, शनि ते केतु शत्रु ग्रह ने। लाल किताब दे मुताबिक सूरज 10वें 7वें ते 6वें घर दे विच माड़ा फल दिंदा है, 11वें 12वें 9वें 8वें 5वें घर दे विच शुभ फल दिंदा है। सूरज जन्म कुंडली दे विच जे माड़ा होवे तां जातक जिहड़ा दुख ते दरिद्रता दा जीवन जिंदा है ते जातक दा शरीर लकड़ी दे समान अकड़ जांदा, उह चल फिर नहीं सकदा ते जातक जिहड़ा है पशु पालन जे करता तो उन्होंने पशुओं की हानि होती है। सूर्य के माड़े प्रभाव तो बचने के लिए संडे वाले दिन व्रत रखो ते भगवान विष्णु जी की पूजा करो। संडे वाले दिन गुड़ ते तांबे का दान करो। तामसी पदार्थों का शराब ते नॉनवेज ते बहुत ज़्यादा मसालेदार भोजन सेवन ना करो। ब्रह्मचार्य का पालन करो। संडे वाले दिन गुड़ ते तांबा पानी दे विच बहा दिओ। चंद्रमा की गल करते हैं, यह स्त्री ग्रह हैगा जिन्हों अंग्रेजी दे विच मून ते फारसी दे विच जिहड़ा है कमर कहिंदे आ। इहदा जिहड़ा दिन सोमवार का दिन हैगा ते रंग दुध दे समान सफेद हुंदा। सूरज ते बुध दे मित्र ने ते शुक्र बृहस्पति मंगल दे सामने। सूरज चंद्र दा जे संबंध हो जाए तो चंद्र दा प्रभाव माड़ा फलदायक हो जाता है। चंद्रमा 6वें 8वें 10वें 11वें 12वें घर के माड़ा फल दिता है, दूजे तीजे चौथे 5वें 7वें 9वें घर के शुभ फल दिता है। कला चंद्रमा किसी घर के बैठ जाए तो जातक विनम्र फिर जोड़ा है बहुत ही ज़्यादा चंगा व्यवहार करने वाला तो दयालु हों। चंद्रमा 12वें घर के बैठा हो तो माड़े रिजल्ट दिता है। चंद्रमा के माड़े होने जातक की बीजी हुई फसल सुक जाती है तो घर के नलके का पानी खारा हो जाता है, दुध देने वाली मझ की मौत हो जाती है। सो व्यक्ति के सोचन समझन की शक्ति खत्म हो जाती है। एक उपाय होर दसन जा रहे हैं लाल किताब के मुताबिक, घर के मुख्य दरवाजे के उत्ते गणेश जी की मूर्ति या फोटो इदा लगाओ कि उहदा मूँह जिहड़ा हैगा अंदर दे घर के पास रहो तो जो तुम अंदरों जाते हो तो बाहर के पास भी मूर्ति हो दो मूर्तियां तो सवेरे सवेरे वो धूप जरूर चढ़ा दिया करो। दिन के तीन चार वारी जरा नीम दियां पत्तियां पानी दे विच उबाल के कुड़लियां करो, जिहदे दंदा की गंदगी साफ होंदी है ते जिहड़े दंदा दे विच जीवाणु होंदे नस होंदे ते मसूड़े जिहड़े तुहाडे बिल्कुल ठीक होने शुरू हो जांदे आ। वड्डे दरख्तां नूं असीं घर दे मुख भवन तो इन्नी दूर लगाईए कि उहदा ही छां जिहड़ी है पूर्व दे पासे भवन दे उत्ते 9 बजे तो जिहड़ा है 3 बजे दे विच मुख भवन ते ना पवे। सो मुख भवन दे कोल इदां दे पौधे लगाण दे नाल जिन्हां दी छां सूरज दी रोशनी मुख भवन दे उत्ते पैण तो रोकदी है, उस घर दे सारे निवासियों नूं जिहड़ा लाभ जिहड़ा है पॉजिटिव ऊर्जा तो वंचित करता है, यानी कि नुकसानदायक हो सकता है। सो घर के मुख्य दरवाजे के सामने कोई भी पेड़ नहीं लगाना चाहिए, बहुत वड्डा छोटे पेड़ जरूर लगाओ क्योंकि वड्डे पेड़ जिहड़े सूरज दी किरणां नूं ते हवा के प्रवेश नूं घर के विच रोकदे है। इस तरीके के पेड़ घर के लिए वैध मने जाते हैं। सो जे थोड़ा वास्तु दोष हैगा तो सानू आके पुछ सकते हो कि थोड़े घर के किहड़े किहड़े दरख्त लगने हैं, किहड़े किहड़े बूटे लगने हैं, कित्थे कित्थे लगने हैं, घर के टंकी कित्थे होवे, टॉयलेट कित्थे होवे, थोड़ा मेन थोड़ा घर के तिजोरी कित्थे होनी चाहिए है, स्टडी रूम कित्थे होवे, थोड़े घर के रब का स्थान तुसीं कित्थे बनाना है यानी कि पाठ पूजा करन दी जगह, किचन कित्थे होवे, सारा कुछ वास्तु च आंदा है। जे नहीं दिखाया तो फटाफट तुसीं आके पुछ सकते हो, करैक्शन करवा सकते हो। ਸਾਡੇ ਘਰ ਦੇ ਵਿੱਚ ਬੜੇ ਦੁੱਖ ਤਕਲੀਫ ਵਗੈਰਾ ਸੀਗੇ, ਕਲੇਸ਼ ਵਗੈਰਾ ਸੀਗੇ ਤਾਂ ਮੈਨੂੰ ਕਿਸੇ ਮੇਰੇ ਇੱਕ ਦੋਸਤ ਨੇ ਰਿਕਮੈਂਡ ਕੀਤਾ ਕਿ ਲੁਧਿਆਣੇ ਵਿੱਚ ਸੁਖਵਿੰਦਰ ਸਿੰਘ ਜੀ ਹੈਗੇ ਆ ਉਹਨਾਂ ਕੋਲ ਜਾਓ, ਅਤੇ ਮੈਂ ਉਹਨਾਂ ਦੇ ਕੋਲ ਆਇਆ। ਇਹਨਾਂ ਦੇ ਕੋਲ ਆ ਕੇ ਇਹਨਾਂ ਨੇ ਮੇਰਾ ਟੇਵਾ ਦੇਖਿਆ ਅਤੇ ਮੈਨੂੰ 2-4 ਉਪਾਅ ਦੱਸੇ। ਇੱਕ ਇਹਨਾਂ ਨੇ ਮੈਨੂੰ ਧੂਣੀ ਦਿੱਤੀ ਘਰ ਵਿੱਚ ਬਾਲਣ ਵਾਸਤੇ, ਉਹ ਮੈਂ ਧੂਣੀ 1-43 ਦਿਨ ਆਪਣੇ ਘਰ 'ਚ ਬਾਲੀ ਤਾਂ ਮੇਰੇ ਘਰ ਦੇ ਵਿੱਚ ਬਿਲਕੁਲ ਸ਼ਾਂਤੀ ਹੋ ਗਈ, ਮਾਨਸਿਕ ਸਾਨੂੰ ਸ਼ਾਂਤੀ ਮਿਲੀ, ਘਰ 'ਚੋਂ ਦੁੱਖਾਂ ਤਕਲੀਫ ਵਗੈਰਾ ਕਲੇਸ਼ ਵਗੈਰਾ ਬਿਲਕੁਲ ਖਤਮ ਹੋ ਗਏ, ਸਾਡੇ ਵਪਾਰ ਦੇ ਵਿੱਚ ਵੀ ਕਾਫੀ ਵਾਧਾ ਹੋਇਆ। ਅੱਜ ਗੱਲ ਕਰਦੇ ਹਾਂ ਜੀ 13 ਮੁਖੀ ਰੁਦਰਾਕਸ਼ ਦੇ ਬਾਰੇ, ਜਿਹਦੇ ਦੇਵਤਾ ਕਾਮਦੇਵ ਨੇ। ਇਹਨੂੰ ਅਸੀਂ ਇੰਦਰ ਦੀ ਸੰਗਿਆ ਵੀ ਦਿੰਦੇ ਹਾਂ। ਇਹ ਕਾਮ ਅਤੇ ਰਸ ਰਸਾਇਣ ਦੀ ਸਿੱਧੀ ਪ੍ਰਦਾਨ ਕਰਨ ਵਾਲਾ ਅਤੇ ਸਾਰੀਆਂ ਹੀ ਮਨੋਕਾਮਨਾਵਾਂ ਨੂੰ ਪੂਰਾ ਕਰਨ ਵਾਲਾ ਹੈ। 13 ਮੁਖੀ ਰੁਦਰਾਕਸ਼ ਨੂੰ ਸੋਮਵਾਰ ਦੇ ਦਿਨ ਸਵੇਰੇ ਸਵੇਰੇ ਯਥਾ ਵਿਧੀ ਇਸ਼ਨਾਨ ਕਰਵਾਉਣ ਤੋਂ ਬਾਅਦ ਰੱਬ ਦੇ ਸਾਹਮਣੇ ਰੱਖੋ ਅਤੇ ਉਸ ਤੋਂ ਬਾਅਦ ਓਮ ਈ ਜਾਂ ਆਪ ਓਮ ਮੰਤਰ ਦਾ ਜਾਪ ਕਰਕੇ ਕਾਲੇ ਧਾਗੇ ਦੇ ਵਿੱਚ ਗੁੰਥ ਕੇ ਇਹਨੂੰ ਪਾ ਲਓ। ਰੁਦਰਾਕਸ਼ ਜਦੋਂ ਪਾਈ ਅਸੀਂ ਜਾਂਦੇ ਹਾਂ
ਤਾਂ ਉਸ ਤੋਂ ਬਾਅਦ ਹੀ ਸਾਨੂੰ ਪਤਾ ਲੱਗਦਾ ਕਿ ਇਹਦੇ ਵਿੱਚ ਕਿੰਨੀ ਜ਼ਿਆਦਾ ਪਾਵਰ ਹੈ। ਸਾਡੇ ਸਰੀਰ ਦੇ ਵਿੱਚ ਜਿੰਨੀ ਵੀ ਗਰਮੀ ਹੁੰਦੀ ਹੈ ਫਾਲਤੂ ਉਹਨੂੰ ਸੋਖਦਾ, ਸਾਡਾ ਹਾਈ ਬੀਪੀ ਜਿਹੜਾ ਉਹਨੂੰ ਇਹ ਠੀਕ ਕਰਦਾ, ਅਤੇ ਨਾਲ ਨਾਲ ਜਿਹੜਾ ਕੰਸਨਟ੍ਰੇਸ਼ਨ ਦਿੰਦਾ। ਅਸੀਂ ਖਾਸ ਤੌਰ 'ਤੇ ਪੜ੍ਹਾਈ ਕਰਨ ਵਾਲੇ ਬੱਚਿਆਂ ਦੇ ਲਈ 3 ਰੁਦਰਾਕਸ਼ ਨੂੰ ਮਿਲਾ ਕੇ ਇੱਕ ਸਰਸਵਤੀ ਕਵਚ ਬਣਵਾਉਂਦੇ ਹਾਂ। ਚਾਹੇ ਇਹ ਜਿਹੜਾ ਹੈਗਾ 1500 ਰੁਪਏ ਦਾ ਕੋਸਟ ਕਰਦਾ, ਲੇਕਿਨ ਅਸੀਂ ਬੱਚਿਆਂ ਦੇ ਸਿਰਫ 550 ਰੁਪਏ ਦਾ ਦਿੰਦੇ ਹਾਂ ਤਾਂ ਕਿ ਸਾਡੇ ਜਿੰਨੇ ਵੀ ਭੈਣ ਭਰਾ ਨੇ ਨਿੱਕੇ ਸਾਰੇ ਪੜ੍ਹਨ ਅਤੇ ਅੱਛੇ ਰਿਜ਼ਲਟਸ ਲੈਣ। ਜਿਹੜੇ ਵਿਅਕਤੀ ਸ਼ਨੀ ਦੇ ਢਈਏ ਜਾਂ ਸਰਸਵਤੀ ਤੋਂ ਪੀੜਿਤ ਨੇ, ਤੰਤਰ ਸ਼ਾਸਤਰ ਦੇ ਵਿੱਚ ਕਾਲੀ ਰਾਈ ਉਹਨਾਂ ਲਈ ਕਿਸੇ ਵੀ ਵਰਦਾਨ ਤੋਂ ਘੱਟ ਨਹੀਂ ਹੈਗੀ। ਸ਼ਨੀਵਾਰ ਦੇ ਦਿਨ 1.25 ਪਾਈਆ ਕਾਲੀ ਰਾਈ ਲੈ ਲਓ, ਉਹਨੂੰ ਆਪਣੇ ਉੱਤੋਂ ਦੀ ਵਾਰ ਕੇ ਫਿਰ ਤਿੱਲੀ ਦੇ ਤੇਲ ਦੇ ਨਾਲ ਜਿਹੜਾ ਡਕਾਂਤ ਜਾਂ ਸ਼ਨੀ ਦਾ ਤੇਲ ਮੰਗਣ ਵਾਲਾ ਹੁੰਦਾ ਉਹਨੂੰ ਦਾਨ ਕਰ ਦਿਓ। ਜੇ ਸੰਭਵ ਹੋ ਸਕੇ ਤਾਂ ਕੋਲ ਤੁਹਾਡਾ ਪਹਿਨਿਆ ਹੋਇਆ ਕੋਈ ਵੀ ਚਮੜੇ ਦਾ ਜੁੱਤਾ ਜਾਂ ਚੱਪਲ ਉਹ ਵੀ ਦਾਨ ਕਰ ਦਿਓ, ਤਾਂ ਜ਼ਿਆਦਾ ਵਧੀਆ ਰਿਜ਼ਲਟਸ ਆਇਆ। ਨੀਲਮ ਦੀ ਗੱਲ ਕਰਦੇ ਹਾਂ, ਦੋਸ਼ੀ ਨੀਲਮ ਜਿਹੜਾ ਕਸ਼ਟਪ੍ਰਦ ਹੁੰਦਾ ਹੈ, ਸੋ ਸਫੇਦ ਡੋਰੀਆਂ ਵਾਲਾ ਜਿਹੜਾ ਰਤਨ ਨੇਤਰਾਂ ਦੇ ਵਿੱਚ ਕਸ਼ਟ ਤੇ ਸਰੀਰ ਨੂੰ ਪੀੜਾ ਦਿੰਦਾ ਹੈ। ਸੋ ਦੁੱਧਕ ਰਤਨ ਤੋਂ ਜਿਹੜਾ ਗਰੀਬੀ ਆਉਂਦੀ ਹੈ, ਚੀਰ ਵਾਲਾ ਰਤਨ ਜਿਹੜਾ ਦੁਰਘਟਨਾ ਕਾਰਕ ਹੁੰਦਾ ਹੈ, ਦੁਰੰਗਾ ਰਤਨ ਜਿਹੜਾ ਸ਼ਤਰੂ ਪੈਦਾ ਕਰਦਾ ਹੈ, ਜਾਲ ਵਾਲਾ ਜਿਹੜਾ ਰੋਗ ਵਧਾਉਂਦਾ, ਗੱਡੇ ਵਾਲਾ ਫੋੜੇ ਫਿੰਸੀਆਂ ਕਰਦਾ ਹੈ, ਸੋ ਸੁੰਨ ਰਤਨ ਜਿਹੜਾ ਹੈ ਪ੍ਰੀਆ ਬੰਧੂਆਂ ਨੂੰ ਨਸ਼ਟ ਕਰਦਾ ਹੈ, ਸਫੇਦ ਫਿਰ ਲਾਲ ਕਾਲਾ ਜਾਂ ਸ਼ਹਿਦ ਦੇ ਬਿੰਦੂਆਂ ਵਾਲਾ ਜਿਹੜਾ ਕਮਜ਼ੋਰੀ ਦਿੰਦਾ ਹੈ ਅਤੇ ਸੰਤਾਨ ਦਾ ਦੁੱਖ ਦਿੰਦਾ ਹੈ। ਇਹ ਕਿਹਾ ਜਾਂਦਾ ਹੈ ਕਿ ਨੀਲਮ ਨੂੰ ਪਾਣੀ ਦੇ ਵਿੱਚ ਡੁਬੋ ਕੇ ਉਸ ਪਾਣੀ ਦੇ ਨਾਲ ਬਿੱਛੂ ਦੇ ਕੱਟੇ ਹੋਈ ਜਗ੍ਹਾ ਨੂੰ ਧੋਤਾ ਜਾਏ ਤਾਂ ਜ਼ਹਿਰ ਦਾ ਪ੍ਰਭਾਵ ਖਤਮ ਹੋ ਜਾਂਦਾ ਹੈ। ਜੇ ਨੀਲਮ ਅਸੀਂ ਤਾਬੀਜ਼ ਦੇ ਰੂਪ ਦੇ ਵਿੱਚ ਪਾਉਂਦੇ ਹਾਂ ਤਾਂ ਜਾਦੂ ਟੂਣੇ ਦੇ ਪ੍ਰਭਾਵ ਨੂੰ ਦੂਰ ਕਰ ਦਿੰਦਾ ਹੈ। ਇਹ ਵੀ ਕਿਹਾ ਜਾਂਦਾ ਕਿ ਸ਼ਤਰੂ ਦੇ ਸ਼ੜਯੰਤਰ ਦੀ ਚੇਤਾਵਨੀ ਨੀਲਮ ਆਪਣਾ ਰੰਗ ਫਿੱਕਾ ਕਰਕੇ ਦੇ ਦਿੰਦਾ ਹੈ। ਸ਼ਨੀ ਦਾ ਰਤਨ ਹੁੰਦਾ ਹੈ ਨੀਲਮ। ਸੋ ਗੁਮੇਦ ਦੀ ਗੱਲ ਕਰਦੇ ਹਾਂ, ਸਫੇਦ ਚਮਕ ਵਾਲਾ ਗੁਮੇਦ ਜਿਹੜਾ ਹੈਗਾ ਇਹ ਬ੍ਰਾਹਮਣ ਵਰਣ ਦਾ ਹੁੰਦਾ ਹੈ, ਫਿਰ ਜਿਹੜਾ ਕਾਲੇ ਰੰਗ ਦੀ ਚਮਕ ਵਾਲਾ ਕਸ਼ਤਰੀਆ ਵਰਣ ਦਾ ਹੁੰਦਾ ਹੈ, ਸੋ ਪੀਲੀ ਚਮਕ ਵਾਲਾ ਵੈਸ਼ਿਆ ਵਰਣ ਦਾ ਅਤੇ ਲਾਲ ਚਮਕ ਵਾਲਾ ਸ਼ੂਦਰ ਵਰਣ ਦਾ ਹੁੰਦਾ ਹੈ। ਸੋ ਸੁੰਦਰ ਚਮਕ ਵਾਲਾ ਗੁਮੇਦ ਧਾਰਨ ਕਰਨ ਦੇ ਨਾਲ ਵੱਡੇ ਤੋਂ ਵੱਡੇ ਸ਼ਤਰੂ ਵੀ ਤੁਹਾਡੇ ਸਾਹਮਣੇ ਆਉਣ ਤੋਂ ਬਹੁਤ ਸੰਕੋਚ ਕਰਦੇ ਨੇ। ਇਹ ਸੁੱਖ ਸੰਪੱਤੀ ਧਨ ਧਾਨਿਆਂ ਅਤੇ ਵੈਭਵ ਪ੍ਰਦਾਨ ਕਰਦਾ, ਸਿਹਤ ਠੀਕ ਰਹਿੰਦੀ ਹੈ, ਭੂਤ ਪ੍ਰੇਤ ਦਾ ਡੰਗ ਹੀ ਰਹਿੰਦਾ, ਸ਼ਿਕਾਰ ਦੇ ਸਮੇਂ ਇਹ ਰਕਸ਼ਾ ਕਵਚ ਦਾ ਕੰਮ ਕਰਦਾ ਹੈ। ਐਸਾ ਵੀ ਵਿਸ਼ਵਾਸ ਹੈ ਕਿ ਲੜਾਈ ਦੇ ਮੈਦਾਨ ਦੇ ਵਿੱਚ ਜਿਸ ਕਿਸੇ ਦੇ ਜ਼ਖਮ ਤੋਂ ਖੂਨ ਵਗਦਾ ਹੋਵੇ ਤਾਂ ਮੂੰਹ ਦੇ ਵਿੱਚ ਗੁਮੇਦ ਰੱਖ ਲਿੱਤਾ ਜਾਏ ਤਾਂ ਖੂਨ ਵਗਣਾ ਬੰਦ ਹੋ ਜਾਂਦਾ ਹੈ। ਦੋਸ਼ੀ ਗੁਮੇਦ ਕਸ਼ਟ ਦਿੰਦਾ, ਲਾਲ ਰੰਗ ਵਾਲਾ ਸਰੀਰ ਨੂੰ ਕਸ਼ਟ ਦਿੰਦਾ ਹੈ ਅਤੇ ਇਨਸਾਨ ਦੇ ਧਨ ਦਾ ਨਾਸ਼ ਕਰ ਦਿੰਦਾ, ਭੂਤ ਪ੍ਰੇਤ ਦਾ ਡਰ ਵੀ ਪੈਦਾ ਕਰਦਾ ਹੈ। ਗੁਮੇਦ ਰਾਹੂ ਦਾ ਰਤਨ ਹੈਗਾ। ਮੇਸ਼ ਯਾਨੀ ਕਿ ਏਰੀਸ ਰਾਸ਼ੀ ਵਾਲਿਆਂ ਦੇ ਲਈ ਅੱਜ ਜਿਹੜਾ ਪਾਰਟਨਰਸ਼ਿਪ ਤੁਹਾਡੀ ਬਹੁਤ ਮਜ਼ਬੂਤ ਰਹੇਗੀ, ਪਾਰਟਨਰ ਦੀ ਮਦਦ ਦੇ ਨਾਲ ਬਿਜ਼ਨਸ ਵਧੀਆ ਚੱਲ ਸਕਦਾ ਹੈ। ਵਰਿਸ਼ ਯਾਨੀ ਕਿ ਟਾਰਸ ਰਾਸ਼ੀ ਵਾਲੇ ਰਾਜਨੀਤਿਕ ਸੰਬੰਧ ਤੁਹਾਡੇ ਜ਼ਿਆਦਾ ਮਜ਼ਬੂਤ ਹੋ ਸਕਦੇ ਹੈ। ਮਿੱਥੋ ਯਾਨੀ ਕਿ ਜੈਮਨੀ ਰਾਸ਼ੀ ਵਾਲੇ ਜਿਹੜੇ ਲੋਕ ਮੀਡੀਆ ਦੇ ਵਿੱਚ ਨੇ ਅੱਜ ਬਹੁਤ ਅੱਛੇ ਰਿਜ਼ਲਟਸ ਹਾਸਲ ਕਰਨਗੇ। ਕਰਕੇ ਨਹੀਂ ਕਿ ਕੈਂਸਰ ਰਾਸ਼ੀ ਵਾਲੇ ਦੂਰ ਦੁਰਾਡੇ ਤੋਂ ਚੰਗੇ ਸੁੱਖ ਸੁਨੇਹੇ ਆ ਸਕਦੇ ਨੇ। ਸਿੰਘ ਯਾਨੀ ਲਿਓ ਰਾਸ਼ੀ ਵਾਲੇ ਧਰਮ ਕਰਮ ਦੇ ਕੰਮਾਂ ਦੇ ਵਿੱਚ ਬਹੁਤ ਅੱਛਾ ਨਾਮ ਕਮਾਉਣਗੇ। ਕੰਨਿਆ ਯਾਨੀ ਵਰਗੋ ਰਾਸ਼ੀ ਵਾਲੇ ਬਹੁਤ ਲੰਬੇ ਸਮੇਂ ਤੋਂ ਚੱਲੀ ਆ ਰਹੀ ਬਿਮਾਰੀ ਉਹ ਠੀਕ ਹੋ ਸਕਦੀ ਹੈ। ਸੋ ਤੁਲਾ ਯਾਨੀ ਕਿ ਲਿਬਰਾ ਰਾਸ਼ੀ ਵਾਲੇ ਅਚਾਨਕ ਧਨ ਦੀ ਪ੍ਰਾਪਤੀ ਹੋ ਸਕਦੀ ਹੈ। ਵਰਿਸ਼ਿਕ ਯਾਨੀ ਕਿ ਸਕਾਰਪੀਓ ਰਾਸ਼ੀ ਵਾਲੇ ਲਾਟਰੀ ਸੱਟੇ ਅਤੇ ਜੂਏ ਤੋਂ ਅੱਜ ਪਰਹੇਜ਼ ਕਰਨ ਲਈ ਤਾਂ ਸਾਰਾ ਧਨ ਗਵਾ ਦੇਵੋਗੇ। ਤੁਹਾਨੂੰ ਯਾਨੀ ਸੈਜੀਟੇਰੀਅਸ ਰਾਸ਼ੀ ਵਾਲੇ ਅੱਜ ਜਿਹੜਾ ਲੰਬੇ ਸਮੇਂ ਤੋਂ ਚੱਲਿਆ ਆ ਰਿਹਾ ਇੱਕ ਸੁਪਨਾ ਜ਼ਰੂਰ ਪੂਰਾ ਹੋ ਸਕਦਾ ਹੈ। ਮਕਰ ਯਾਨੀ ਕਿ ਕੈਪਰੀਕੋਨ ਰਾਸ਼ੀ ਵਾਲੇ ਅੱਜ ਜ਼ਿੰਦਗੀ ਦੇ ਵਿੱਚ ਕੋਈ ਵੀ ਅਜਨਬੀ ਮਸੀਹਾ ਬਣ ਕੇ ਆਏਗਾ ਅਤੇ ਵੱਡੇ ਤੋਂ ਵੱਡਾ ਕੰਮ ਤੁਹਾਡਾ ਸਿਰੇ ਚੜ ਜਾਏਗਾ। ਕੁੰਭ ਯਾਨੀ ਅਕੁਏਰੀਅਸ ਰਾਸ਼ੀ ਵਾਲਿਆਂ ਦੇ ਲਈ ਅੱਜ ਦਾ ਦਿਨ ਬਹੁਤ ਖਾਸ ਹੋ ਸਕਦਾ ਹੈ, ਕੋਈ ਵੱਡੀ ਯਾਦਗਾਰ ਬਣ ਸਕਦੀ ਹੈ। ਅਤੇ ਆਖਿਰ ਦੇ ਵਿੱਚ ਮੀਨ ਯਾਨੀ ਕਿ ਪਾਈਸਿਸ ਰਾਸ਼ੀ ਵਾਲੇ ਕਿਸੇ ਦੀ ਝੂਠੀ ਗਵਾਹੀ ਬਿਲਕੁਲ ਨਾ ਦੇਈਓ, ਨਹੀਂ ਤਾਂ ਅੱਜ ਤੁਸੀਂ ਫਸ ਜਾਓਗੇ। ਸੋ ਬੜੇ ਦਰਸ਼ਕ ਪੁੱਛਦੇ ਆ ਕਿ ਸੁਖਵਿੰਦਰ ਜੀ ਅਸੀਂ ਆਹ ਪਾ ਕੇ ਤੁਹਾਨੂੰ ਮਿਲਣਾ ਚਾਹੁੰਦੇ ਹਾਂ, ਤੁਹਾਡੇ ਤੋਂ ਰਤਨ ਰੁਦਰਾਕਸ਼ ਲੈ ਕੇ ਪਾਉਣਾ ਚਾਹੁੰਦੇ ਹਾਂ, ਵਾਸਤੂ ਦਾ ਵਿਜ਼ਿਟ ਕਰਵਾਉਣਾ ਚਾਹੁੰਦੇ ਹਾਂ ਜਾਂ ਆਪਣੇ ਘਰ ਦਾ ਨਕਸ਼ਾ ਚੈੱਕ ਕਰਾਉਣਾ ਚਾਹੁੰਦੇ ਹਾਂ, ਪਿਆਰੇ ਦਰਸ਼ਕੋ ਇਹਨਾਂ ਸਾਰਿਆਂ ਦੇ ਲਈ ਤੁਸੀਂ ਸਭ ਤੋਂ ਪਹਿਲਾਂ ਸਾਡੇ ਤੋਂ ਟਾਈਮ ਲੈ ਸਕਦੇ ਹੋ। ਸਾਡਾ ਪਤਾ ਨੋਟ ਕਰ ਲਓ, ਜੋਤਸ਼ੀ ਸੁਖਮਿੰਦਰ 30 ਸਰਾਭਾ ਨਗਰ ਲੁਧਿਆਣਾ ਪੰਜਾਬ ਇੰਡੀਆ। ਫੋਨ ਨੰਬਰ 94-170-2533 ਅਤੇ 98-760-2533। ਸੋ ਸਾਡੇ ਇਸ ਪ੍ਰੋਗਰਾਮ ਨੂੰ ਤੁਸੀਂ ਫੇਸਬੁੱਕ ਦੇ ਉੱਤੇ, ਯੂਟਿਊਬ ਦੇ ਉੱਤੇ ਅਤੇ ਕੈਨੇਡੀਅਨ ਟੀਵੀ ਚੈਨਲ ਝਾਂਜਰ ਟੀਵੀ ਦੇ ਉੱਤੇ ਵੀ ਦੇਖ ਸਕਦੇ ਹੋ। ਜਾਣ ਤੋਂ ਪਹਿਲਾਂ ਬੜਾ ਹੀ ਇੰਪੋਰਟੈਂਟ ਸੰਦੇਸ਼ ਅਸੀਂ ਤੁਹਾਨੂੰ ਦਿੰਦੇ ਹਾਂ, ਸਭ ਤੋਂ ਵੱਡਾ ਦਰਜਾ ਮਾਂ ਦਾ। ਜਦੋਂ ਵੀ ਘਰੋਂ ਜਾਂਦੇ ਹੋ ਮਾਂ ਦੇ ਚਰਨ ਛੂ ਕੇ ਜਾਓ, ਪਿਤਾ ਜੀ ਦਾ ਆਸ਼ੀਰਵਾਦ ਲੈ ਕੇ ਜਾਓ, ਗੁਰੂ ਜਨਾਂ ਦੇ ਦੱਸੇ ਹੋਏ ਰਸਤੇ 'ਤੇ ਚੱਲੋ, ਦਸੌਂਦ ਕੱਢ ਕੇ ਨੇਕ ਕੰਮਾਂ 'ਚ ਲਗਾਓ, ਜਿੱਦਾਂ ਕਿ ਗਰੀਬ ਕੰਨਿਆਵਾਂ ਦੇ ਵਿਆਹ ਦੇ ਲਈ ਮਦਦ ਕਰੋ, ਪੜ੍ਹਾਈ ਦੇ ਲਈ ਉਹਨਾਂ ਨੂੰ ਕਿਤਾਬਾਂ ਲੈ ਕੇ ਦਿਓ, ਵਿਧਵਾ ਔਰਤਾਂ ਦੇ ਲਈ ਰਾਸ਼ਨ ਪੈਨਸ਼ਨ ਦੀ ਮਦਦ ਕਰੋ, ਅਤੇ ਨਸ਼ਿਆਂ ਤੋਂ ਦੂਰ ਰਹੋ, ਗਾਲਾਂ ਨਾ ਕੱਢੋ, ਝੂਠ ਨਾ ਬੋਲੋ, ਧੀਆਂ ਨੂੰ ਕੁੱਖਾਂ 'ਚ ਨਾ ਮਾਰੋ, ਅਤੇ ਹਰ ਘਰ ਦੇ ਬਾਹਰ ਘੱਟੋ ਘੱਟ ਇੱਕ ਰੁੱਖ ਜ਼ਰੂਰ ਲਗਾਓ। ਦੇਖੋ ਤੁਹਾਡੇ ਸਿਤਾਰੇ ਕਿੰਨੇ ਵਧੀਆ ਹੁੰਦੇ ਆ। ਕੱਲ੍ਹ ਫਿਰ ਮਿਲਾਂਗੇ। ਨਮਸਕਾਰ।